ये सहारनपुर सहारनपुर चौंक है ते ए सानू होटल बिल्कुल जैज रेट ते मिल गया कमरा। ये होटल लिया सी ते ये रस्ता जांदा है रेलवे स्टेशन नू, ठीक है, ते मसूरी और ऋषिकेश नू इधरों जांदा रस्ता अगे नू। आपां होटल चलते हैं हुण। गणेश गेस्ट हाउस ट्रैफिक बहुत ज़्यादा, सवेरे टाइम वहाँ देखो कितनी ट्रैफिक है। मिल गया टाइम लंघने का, चलो भाई जल्दी जल्दी। साढ़े सात ही कमरा मिल गया। सभी नहाते नहीं अजे, फिर लेके जाना, मैं कह दिया कुछ नहीं करना। ओके हाँ जी, कितने आराम से चलिए फिर बनाती बस। हम अज उत्तराखंड की राजधानी देहरादून में बारिश पै रही है, ये करके प्रोग्राम साड़ा थोड़ा जिहा लेट हो रहा है। तो जो भी मौसम ठीक होया तो निकलेंगे, कुछ जगह सिलेक्ट की आया, काफ़ी कुछ देखने है मेन सिटी में। क्लॉक टावर है, बुद्ध स्तूप हुआ, एक मंदिर भी है, ते बाकी देखते हैं अगे। अज उत्तराखंड की राजधानी देहरादून में सवेर का टाइम आ, होटल की छत तो मैं वीडियो बना रहा है। ये अज असी देहरादून के जोड़े मुख्य थावान आ ओह विजिट करा, ठीक है जी। बदलवाई हुई सी उपर, मीह बहुत पैंदा रहा घंटा तक, हुण मौसम जिहा सुरिया मीह हटिया, साफ होया मौसम, बहुत सोहना दृश्य आ रहा सी। हाँ तो देहरादून काफ़ी जो सुनया भी होना, आए भी बहुत जने होने, ये बारे थोड़ी जी जानकारी देनी बनती है। इतने ना चार थावां ज़्यादा मशहूर देखने वाली आ, एक बुद्ध टेंपल है उत्थे भी जावांगे, एक क्लॉक टावर आ, बाकी ना बखरा आया थोड़ा जहा, वो कह करके बखरा देखा चेक करा। उस तो बाद एक टैम गुरद्वारा है अपना सिखा का, वह उन्होंने अच्छा हाँ गुरद्वारा तो याद आया कि जेडे बाबा राम राय आ सतवें गुरु हर राय जी के सपुत्र, उन्होंने बसाया से, यह उन्हें डेरा स्थापित किया, डेरा तो डेरा बनया, ये डेरा दून तो होंगी वैली आ, मतलब लोकल भाषा का शब्द दून वैली है, दून स्कूल भी सुने, बहुत स्कूल है इतने, है ना, तो बस देहरादून इस करके नाम आया था देहरादून, डेरा स्थापित किया बाबा राम राय जी ने। तो वो यूनिवर्सिटी इतने उत्थे जाना सी एक काम करके, जिदे करके असं आए हैं इतने, नाल नाल असं थावां भी दिखा लेंगे, ठीक है जी, तो नाल बने रहो। ये है जी गुरद्वारा श्री गुरु सिंह सभा, ये देहरादून में है, साढ़े होटल के कोल है, सहारनपुर चौंक वाला रास्ता आ, जोड़ा मोहरे बस रेलवे स्टेशन है, ठीक है, गुरद्वारा साहब आए कोल से फिर जाना बनता सी।
ਰਾਜਧਾਨ ਅੰਦਰੋਂ ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਇਹ ਅਰਹਤ ਬਾਜ਼ਾਰ ਹੈਗਾ, ਇੱਥੇ ਲਿਖਿਆ ਹੋਇਆ ਅਰਹਤ ਬਾਜ਼ਾਰ ਦੇਹਰਾਦੂਨ ਉੱਤਰਾਖੰਡ। ਠੀਕ, ਟ੍ਰੈਫਿਕ ਬਹੁਤ ਜ਼ਿਆਦਾ ਆ, ਮੇਨ ਰੋਡ ਹੈ ਚੱਲੇ ਕਾਫੀ, ਚਲੋ ਲੰਘੀ ਹੈ ਜਲਦੀ। ਇੰਸਟਰਕਸ਼ਨ ਲਿਖੀਆਂ ਹੋਈਆਂ, ਦਰਬਾਰ ਸਾਹਿਬ ਦੀ ਟੋਪੀ ਨਿੱਕ ਕੈਪਰੀ ਜਰਾਬ ਪਾ ਕੇ ਆਉਣਾ ਮਨਾ ਹੈ। ਠੀਕ ਹੈ, ਥੱਲੇ ਇਹਨਾਂ ਦਾ ਲੰਗਰ ਹਾਲ ਹੈ, ਉੱਪਰ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਹੈ। ਇਹ ਅੱਜ ਦਾ ਸਵੇਰ ਦਾ ਦੀਵਾਨ, ਸ਼ਾਮ ਦਾ ਦੀਵਾਨ, ਸਲੋਕ ਦਰਸ਼ਨ ਕਰੋ ਜੀ। ਅਤੇ ਅਗਲੇ ਰਾਤ 'ਤੇ ਜ਼ਰੂਰ ਜਿੱਥੇ ਵੀ ਮਿਲਿਆ ਜ਼ਰੂਰ ਜਾਵਾਂਗੇ। ਦੇਹਰਾਦੂਨ ਦਾ ਰੇਲਵੇ ਸਟੇਸ਼ਨ ਕਿਹਦੇ ਨਾਲ ਸਾਡਾ ਖਾਸ ਰਿਸ਼ਤਾ ਆ, ਤਾਂ ਕਰਕੇ ਅਸੀਂ ਇਹਦੀ ਬਣਾਈ ਵੀਡੀਓ। ਜਦੋਂ ਮੈਰਿਜ ਤੋਂ ਬਾਅਦ ਅਸੀਂ 2009 'ਚ ਆਏ ਸੀ ਇੱਥੇ, ਤਾਂ ਰੇਲ ਰਾਹੀਂ ਗਏ ਸੀ ਵਾਪਸ। ਅਸੀਂ ਉਸ ਨਾਲ ਬਣਾਇਆ ਹੋਇਆ ਇਹਨਾਂ ਨੇ, ਇਹਦੇ ਖਾਲਸਾ ਨੂੰ ਜਾ ਕੇ ਜੇ ਕਿਸੇ ਨੇ ਨਾ ਰੋਕਿਆ ਤਾਂ। ਹਾਂਜੀ, ਸਭ ਕੁਝ ਯਾਦ ਆ ਗਿਆ ਜੀ, ਮੀਂਹ ਪੈਣ ਤੋਂ ਬਾਅਦ ਸਭ ਧੋਤਾ ਹੋਇਆ, ਕਿੰਨਾ ਵਧੀਆ ਲੱਗ ਰਿਹਾ। ਨੰਦਾ ਦੇਵੀ ਐਕਸਪ੍ਰੈਸ ਖੜੀ ਹੈ, ਚਲੋ ਦੇਖਣਾ ਸੀਗਾ ਕਿ ਯਾਦਗਾਰ ਤੌਰ 'ਤੇ ਸ਼ੂਟ ਕੀਤੀ ਵੀਡੀਓ। ਹਾਂਜੀ, ਜਾਣ ਦੇ ਦਿੱਤਾ ਜੀ, 10 ਰੁਪਏ ਦੀ ਪਰਚੀ ਕੱਟੀ ਇਹਨਾਂ ਨੇ, ਕਹਿੰਦੇ ਬਾਹਰੋਂ ਤੁਸੀਂ ਦੇਖ ਸਕਦੇ ਹੋ। ਇਹ ਆ ਜੀ ਤਿਪਤੀਆਂ ਦੀ ਮੇਨ, ਤਤਪੁਰ ਸਾਰਿਆਂ ਦੇ ਘਰ ਤਿਪਤੀਆਂ ਦੇ ਹੀ ਆ, ਬਾਕੀ ਤੁਹਾਨੂੰ ਬਾਹਰੋਂ ਦਿਖਾ ਲੈਂਦੇ ਆਪਾਂ। ਸਾਰੇ ਬੁੱਧੀ ਝੰਡੇ 5 ਰੰਗੇ, ਟੈਂਪਲ ਕੌਣ ਸਾ ਜੀ ਆ ਗਏ? ਟੈਂਪਲ ਆ ਗਈ ਹੈ, ਦੇਖੋ ਸਾਰੀ ਸੁਨਸਾਨ ਪਸਰੀ ਹੋਈ ਹੈ, ਵੋ ਇਸ ਲਈ ਕਿਉਂਕਿ ਬੰਦ ਹੈ, ਕੋਈ ਇਧਰ ਕੋ ਟੂਰਿਸਟ ਨਹੀਂ ਆਤਾ ਹੈ। ਜਿਤਨੇ ਵੀ ਤੋਂ ਆਪਕੋ ਮਿਲੇਂਗੇ ਵੋ ਜਹਾਂ ਕੇ ਲੋਕ ਰਹਿਣੇ ਵਾਲੇ ਹੈ ਸਭੀ, ਦੇਖੋ ਵੋ ਆਗੇ ਆ ਰਹੇ ਹੈ, ਵੋ ਵੀ ਤਿਪਤੀ ਹੈ, ਤਿਪਤੀ ਲੋਕ ਹੈ। ਠੀਕ ਹੈ, ਇਹ ਦੇਖੋ ਜੋ ਆ ਰਹੇ ਹੈ ਮੋਰੇ, ਚਲੋ ਨਜ਼ਦੀਕ ਆ ਗਏ। ਉਹ ਹੈ ਜੀ ਰਾਈਟ ਸਾਈਡ, ਦੇਖੋ ਮੇਰੀ ਮਾਇੰਡ ਰੋਲਿੰਗ ਮਨਸਟੀ ਨਾਮ ਹੈ ਇਸਕਾ, ਮਾਇੰਡ ਰੋਲਿੰਗ ਦਿਖ ਰਹੀ ਹੋ, ਬੰਦ ਹੈ ਪਰ ਹਮ ਜਾਏਂਗੇ, ਗੇਟ ਤੱਕ ਜਾ ਕੇ ਵਾਪਸ ਆ ਜਾਏਂਗੇ। ਬਹੁਤ ਸੁੰਦਰ ਲੱਗ ਰਹੀ ਹੈ ਮੈਨੂੰ, ਮੈਂ ਦੂਰ ਸੇ ਦੇਖ ਰਿਹਾ ਹਾਂ ਉਸਕੋ, ਪੂਰਾ
ਜ਼ਿਆਦਾ ਸ਼ਾਈਨ ਕਰ ਰਹੀ ਹੈ। ਮੈਂ ਦੋ ਵਾਰੀ ਦੇਹਰਾਦੂਨ ਆ ਚੁੱਕਾ ਹੂੰ ਪਹਿਲੇ ਵੀ, ਪਰ ਇਸੇ ਦੇਖਣੇ ਕਾ ਸੌਭਾਗਿਆ ਨਹੀਂ ਮਿਲਾ ਥਾ। ਆਜ ਦੇਖਾ ਇਸ, ਹਾਲਾਂਕਿ ਬਾਹਰ ਸੇ ਦੇਖ ਰਹਾ ਹੂੰ। ਚਲੋ ਜਬ ਦਰਬਾਰ ਤੱਕ ਆ ਗਏ, ਦਰਵਾਜ਼ੇ ਤੱਕ ਆ ਗਏ ਤੋ ਪੂਰੀ ਪੈ ਗਈ। ਠੀਕ ਹੈ, ਚਲੇ ਬਹੁਤ ਵਿਸ਼ਾਲ ਲੱਗ ਰਿਹਾ ਹੈ ਮੁਝੇ ਜੇ ਮੰਦਰ। ਮਾਇੰਡ ਰੋਲਿੰਗ ਯੂਨੀਵਰਸਿਟੀ ਲਿਖਾ ਥਾ ਬਾਹਰ ਗੇਟ ਪਰ, ਵਹਾਂ ਅਤੇ ਇਸ ਪਰ ਤੋ ਤਿੱਬਤੀ ਭਾਸ਼ਾ ਮੈਂ ਹੀ ਲਿਖਾ ਗਿਆ ਹੈ। ਚਲੋ ਹਾਂ, ਜਹਾਂ ਸੇ ਦਿਖਾਤੇ ਹੈ ਆਪਕੋ। ਜੇ ਮੰਦਰ ਕਿਉਂ ਗਏ ਅਧਿਕਾਰੀ? ਨਹੀਂ ਨਹੀਂ, ਬੈਂਕ ਬਸ ਜਾਂ ਜਾਂ ਤਾਂ ਕਈ ਅੱਗੇ ਨਹੀਂ ਜਾਏਂਗੇ। ਸਰ ਜਬ ਕਾ ਕਰੋਨਾ ਕਾਲ ਜਬ ਤੱਕ ਜਬ ਸੇ ਬੰਦ ਹੈ ਜੀ? ਇਲੈਕਟ੍ਰੀਸ਼ਨ ਹੋ? ਠੀਕ ਹੈ, ਓਕੇ ਓਕੇ ਜੀ। ਵੈਸੇ ਤਬ ਸੇ ਨਾ ਪਿਛਲੇ ਮਾਰਚ ਸੇ ਨਾ ਜੀ। ਇਸ ਕੋ ਖੋਲਨੇ ਕਾ ਫੈਸਲਾ ਕੌਣ ਕਰੇਗਾ? ਆਪਣੇ ਜੋ ਹਿਮਾਚਲ ਮੇ ਵਹਾਂ ਬੈਠੇ ਹੈ ਬੌਧ ਧਰਮ ਕੇ, ਵੋ ਕਰੇਂਗੇ? ਲਾਈ ਲਾਮਾ ਜੀ, ਅੱਛਾ ਵੋ ਕਰਤੇ ਹੈ ਨਾ, ਸਰਕਾਰ ਕਾ ਇਸਮੇ ਕੋਈ ਰੋਲ ਨਹੀਂ ਹੈ ਨਾ। ਠੀਕ ਹੈ ਜੀ, ਅੰਦਰ ਹੈ ਕੁਛ ਲਾਮਾ ਬੱਚੇ ਹੈ, ਕੁਛ ਲੋਕ ਹੈ ਆਪਣੇ ਜੋ ਧਰਮ ਕੇ ਹੈ ਉਹ ਅੰਦਰ ਹੈ, ਮੁਝੇ ਦੇਖ ਰਹੇ ਹੈ। ਚਲੋ ਠੀਕ ਹੈ ਜੀ, ਹਾਂ ਮਨਾ ਕਰੋਨਾ ਕਰਕੇ ਪਹਿਲਾਂ ਤੋਂ। ਤੁਸੀਂ ਵੀ ਦੇਖਣਾ ਮੰਦਰ ਦੇਖਣਾ ਸੀ? ਕਿੱਥੋਂ ਕਹਾਂ ਸੇ ਆਪ? ਉੱਤਰਾਖੰਡ ਕੇ? ਠੀਕ ਹੈ, ਮੈਂ ਤਾਂ ਪੰਜਾਬ ਤੋਂ ਆ ਕੇ ਮੁੜਨ ਲੱਗੇ ਹਾਂ। ਦੇਖੋ ਚਲੋ ਠੀਕ ਹੈ ਜੀ, ਓਕੇ ਬਾਏ। ਫੁੱਟਬਾਲ ਗਰਾਊਂਡ ਟੱਪਣ ਤੋਂ ਬਾਅਦ ਇਹ ਚੌਂਕ ਆਇਆ, ਮਹਾਂਵੀਰ ਚੱਕਰ ਜੇਤਾ ਅਤੇ ਉਹਨਾਂ ਦੀ ਬਣਾਇਆ ਉਹਨਾਂ ਦੀ ਯਾਦ ਵਿੱਚ, ਅਤੇ ਸਾਹਮਣੇ ਸਾਡੀ ਝੀਲ ਹੈ। ਮੈਂ ਉੱਪਰ ਹੀ ਘੁੰਮ ਗਿਆ, ਵਧੀਆ ਲੱਗਣਾ ਇੱਧਰ ਨੂੰ ਆਪਾਂ, ਹੈ ਨਾ? 45-46 ਹਾਲ ਠੀਕ ਹੈ ਜੀ। ਬੀਚ ਮੇ ਨੀਚੇ ਮਤ ਉਤਰ ਲੈਣਾ ਜਾਂ ਟੱਕ ਨੀਚੇ ਹੈ ਨਾ ਟੱਕ? ਠੀਕ ਹੈ, ਨਹੀਂ ਨਹੀਂ ਯਾਰ ਠੀਕ ਹੈ, ਠੀਕ ਮਤ ਲੈਣਾ, ਠੀਕ ਨਹੀਂ ਲੈਦੇ ਗੇਟ ਲਾਉਣ ਦੀ ਫੋਨ ਉਤਰ ਓਕੇ ਸਰ। ਉੱਪਰ ਕਹਿੰਦੇ ਪਿੱਕ ਨਹੀਂ ਲੈਣੀ, ਉਹ ਉੱਪਰ ਦੁਆ ਮਿਲਟਰੀ ਵਾਲਾ ਆ, ਬਾਕੀ ਠੀਕ ਹੈ ਇਹਦਾ ਮਰਜ਼ੀ। ਇਹ ਕੁਰਸੀ ਵੱਡੀ 'ਤੇ ਬੈਠ ਕੇ ਜੰਪ ਨਾ ਮਾਰ ਰਹੀ ਥੱਲੇ, ਘੁੰਮਣ ਨੂੰ ਵੀ ਠੀਕ ਹੈ। ਉਹ ਦੂਰ ਡੱਕ ਡੱਕ ਦੇਖ ਰਹੀ ਆ ਸਾਰੀਆਂ ਦੇ ਕੋਲ ਜਾਣ ਨੂੰ ਜਾਂਦੇ ਉੱਧਰ ਬੋਲੇ ਬੱਚੇ ਨੂੰ। ਲੰਚ ਲਾਏ ਹੋਏ ਸ਼ਾਮ ਦੇ ਸਮੇਂ ਬੈਠਣ ਨੂੰ ਕਿੰਨਾ ਵਧੀਆ ਲੱਗ ਰਿਹਾ, ਪਾਣੀ ਮੂਵ ਕਰ ਰਿਹਾ ਹੌਲੀ ਹੌਲੀ। ਲੋਕਲ ਪਾਰਕ ਆ, ਵਾਓ ਵਾਟ ਅ ਸੀਨ।
ਡਕਸ ਕਿੰਨੀ ਆ ਸਕੋਟਲੈਂਡ ਦੀ ਖੜੇ ਆ ਇੱਦਾਂ ਦੇ ਸਾਈਕਲ ਦਾ ਨਜ਼ਾਰਾ ਹੀ ਆ ਆਲੇ ਦੁਆਲੇ ਗ੍ਰੀਨਰੀ ਨਾਲ ਪਾਣੀ ਮੇਰੇ ਰਸਤੇ 'ਚ ਮੌਂਕੀ ਜੀ ਵੀ ਆ ਗਏ ਜੇ ਕੁਛ ਨਾ ਕਹਿਣ ਤਾਂ ਉਹ ਚੁੱਪ ਚਾਪ ਲੰਘ ਗਏ ਅਸੀਂ ਚੁੱਪ ਚਾਪ ਲੰਘ ਗਏ ਮੈਂ ਦਿਖਾ ਦਿੱਤਾ ਪਿੱਛਿਓਂ ਉਹਦੇ ਕੋਲ ਚੱਲ ਗਿਆ ਜੀ ਕਿੰਨੀਆਂ ਸਾਰੀਆਂ ਬਿਲਕੁਲ ਸਫੇਦ ਬੋਡੀ ਵੀ ਹੁਣ ਹੁੰਦੀ ਹੁਣ ਕਿਸ ਟਾਈਮ ਦੇਖੋ ਬੋਡ ਖਰਾਬ ਹੋਈ ਪਈ ਹੈ ਹੁੰਦੀ ਹੋਣੀ ਹੈ ਸਾਰਾ ਇੱਥੇ ਪਾਣੀ ਦਾ ਜਦੋਂ ਫਲੋ ਚੱਲਦਾ ਹੋਣਾ ਥੱਲੇ ਨਿਕਲਦਾ ਹੋਣਾ ਜਦੋਂ ਪਾਣੀ ਦਾ ਫਲੋ ਆਉਂਦਾ ਹੋਣਾ ਇਹ ਵਿੱਚ ਨਿਕਲਦਾ ਹੋਣਾ ਸੁੱਕਾ ਅੱਜ ਫਿਰ ਖੁੱਲ੍ਹੇ ਮਾਹੌਲ 'ਚ ਨਾ ਖੁੱਲੇ ਮੋਹ ਤਾਂ ਕਰੇ ਕਿੰਨੀ ਸੋਹਣੀ ਪਿਆਰੀ ਇੱਕ ਮਿੰਟ ਬਸ ਕਰ ਲੈ ਕਲੋਜ਼ ਕਰਨ ਲੱਗ ਆ ਦੇਖੋ ਤੈਰ ਰਹੀਆਂ ਦੇਹਰਾਦੂਨ ਦਾ ਘੰਟਾ ਘਰ ਚੌਂਕ ਇਹ ਘੰਟਾ ਘਰ ਜਿਹੜਾ ਹੈ ਨਾ ਕਲੋਕ ਟਾਵਰ ਹੈ ਜਿਹੜਾ ਇਹ ਸਿਕਸ ਸਾਈਡਡ ਹੈ ਮਤਲਬ ਛੇ ਪਾਸੇ ਇਹਦੇ ਕਲੋਕ ਲੱਗਿਆ ਹੋਇਆ ਹੈ ਦੇਖੋ ਆਹ ਦੋ ਤੁਹਾਨੂੰ ਦੇਖਦੇ ਹੋਣੇ ਆ ਚਾਰ ਦੀ ਬੈਕ ਸਾਈਡ 'ਤੇ ਤਾਂ ਪੂਰੇ ਘੁੰਮਦੇ ਆ ਇਹ ਬਹੁਤ ਰਸ਼ ਹੈ ਇਸ ਚੌਂਕ ਵਿੱਚ ਲੰਘਣੇ ਬਹੁਤ ਪ੍ਰੋਬਲਮ ਆਉਂਦੀ ਕਿੰਨਾ ਰਸ਼ ਸ਼ਾਮ ਦੇ 6 ਵਜੇ ਹੋਊਗਾ ਬਹੁਤ ਸੁੰਦਰ ਲੱਗ ਥੋੜ੍ਹਾ ਲੱਗ ਰਿਹਾ ਬਾਕੀ ਇਹਦੇ ਕੋਲ ਥੋੜ੍ਹੀ ਜਿਹੀ ਪਾਰਕ ਹੈ ਛੋਟੀ ਜਿਹੀ ਬਣਾਈ ਵਧੀਆ ਬਣਾਈ ਹੋਈ ਆ ਵੱਲਭ ਭਾਈ ਪਟੇਲ ਦੀ ਮੂਰਤੀ ਆ ਕੋਲ ਹਾਂ ਇੱਥੇ ਤੁਸੀਂ ਦੇਖਦੇ ਹੋਣੇ ਸਾਰੀ ਜਦੋਂ ਮੈਂ ਦੇਹਰਾਦੂਨ ਦੇ ਫੇਮਸ ਟੂਰਿਸਟ ਸਪੋਟ ਸਲੈਟ ਚੈੱਕ ਕੀਤੀ ਸੀ ਤਾਂ ਨਾ ਵਿੱਚ ਕਲੋਕ ਟਾਵਰ ਜ਼ਰੂਰ ਆਇਆ ਸੀ ਅਤੇ ਮੇਰੇ ਮਨ 'ਚ ਸੀਗਾ ਕਿ ਮੈਂ ਜ਼ਰੂਰ ਦੇਖਣਾ ਕਿ ਕਲੋਕ ਟਾਵਰ ਦੇ ਆਲੇ ਦੁਆਲੇ ਹੈ ਕਿਆ ਜੀ ਆਹ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਇਹਨੇ ਬਿਊਟੀ ਉਹ ਆਪਣੇ ਪਹਿਲੇ ਗ੍ਰਹਿ ਮੰਤਰੀ ਵੱਲਭ ਭਾਈ ਪਟੇਲ ਦੀ ਮੂਰਤੀ ਠੀਕ ਹੈ ਸਾਥੀਓ ਦੇਹਰਾਦੂਨ ਦਾ ਬਾਜ਼ਾਰ ਦੇਖੋ ਜੀ ਰਾਤ ਦਾ ਸਮਾਂ ਹੈ ਪੌਣੇ 9 ਦੇ ਕਰੀਬ ਟਾਈਮ ਹੋ ਗਿਆ ਹੈ ਬਾਜ਼ਾਰ ਆਪਣੀ ਪੂਰੀ ਰੌਣਕ 'ਤੇ ਆ